नमस्कार जी, मैं हां तुहाडा अपना बलविंदर हाली ते तुसी देख रहे हो पंजाब डेयरी। देश विदेश दे दर्शकों का स्वागत करदे हां ते शुरू करदे हां अज दा प्रोग्राम। दिल्ली के मुख्यमंत्री अरविंद केजरीवाल ने आख्या कि पंजाब विच बिजली दे भाव बेहद वध ने, जेकर पंजाब सरकार चाहे तो सानू उन्हां दी मदद करन विच खुशी होएगी। उन्होंने आख्या कि दिल्ली वांग पंजाब विच भी सस्ती बिजली वाला मॉडल स्थापित किया जा सकेगा। अरविंद केजरीवाल ने कैप्टन अमरिंदर सिंह लई अजीब स्थिति पैदा कर दिती। केजरीवाल ने ट्वीट करके कैप्टन सरकार नूं पेशकश की है कि वह पंजाब विच बिजली दीआं दरां घटाउण विच मदद कर सकते हैं। केजरीवाल के इस बयान ते कांग्रेस आगू प्रताप सिंह बाजवा वालों दिल्ली सरकार के बिजली मामले में की गई तारीफ तो बाद केजरीवाल ने कि पंजाब विच बिजली दे भाव बेहद वध है। उधर आम आदमी पार्टी दी पंजाब इकाई ने भी पंजाब विच हद्दों वध महंगी बिजली दे विरोध विच कैप्टन सरकार विरोध बिजली मोर्चा खोलिया होया है। पंजाब विच वधियां बिजली दरां दे खिलाफ आम आदमी पार्टी वल्लों विढे जा रहे बिजली अंदोलन नूं लै के कोर कमेटी की मीटिंग विच 3 मैंबरी कमेटी का गठन किया गया, जिस विच विरोधी धिर दे आगू हरपाल सिंह चीमा, प्रिंसीपल बोधराम, गुरमीत सिंह मीतहेयर नूं शामिल किया गया। लोक सभा हल्के विच होण वालियां मीटिंगां दे नाल नाल 15 जुलाई तक सारे जिलों विच जिला पद्धरी मीटिंगां कीतियां जाणगियां। पंजाब डायरी हुण फेसबुक ते भी, जिथे जुड़े ने साडे नाल पंजाब दे कई सीनियर पत्रकार। तुसीं भी साडे ग्रुप विच शामिल हो सकदे हो ते अपने दिल दीआं गल्लां दुनिया दे लोकां नाल सांझियां कर सकदे हो। बस सर्च करो पंजाब डायरी न्यूज़ ते ग्रुप विच शामिल हो जाओ। जमीन विवाद ते नजायज संबंधा करके पंजाबी ने अमरीका विच टब्बर मार दिता। परिवारक मैंबरां दा कहना है कि उन्हां नूं पहलां ही शक सी कि गुरप्रीत ही इस वारदात पिछे जिम्मेवार है। परिवारक मैंबरां मुताबक कतल पिछे जमीनी विवाद ते नजायज संबंध मुख वजह रहे। अमरीका दे शहर वैसट चेस्टर विच 28 अप्रैल नूं पंजाबी परिवारां दे कतल पिछे घर दा जवाई निकलिया। मुलजम दी पहचान गुरप्रीत सिंह समराला इलाके दे नाल पिंड मानपुर नाल होई है। 2 महीने दी जांच पड़ताल तों बाद अमरीका दी ब्रैनफोर्ड पुलिस ने 37 साला मुलजम गुरप्रीत नूं गिरफ्तार कर लिया। हुण फतेहगढ़ साहब दे पिंड मादिया दे रहण वाले मृतक दे परिवारां ने गुरप्रीत खिलाफ सख्त कार्रवाई लई मार्च कढ़िया है। परिवारक मैंबरां दा कहना है कि उन्हां नूं पहलां ही शक सी कि गुरप्रीत ही इस वारदात पिछे जिम्मेवार है। परिवारक मैंबरां मुताबक कतल पिछे जमीनी विवाद ते नजायज संबंध मुख वजह ने। इन्नी वड्डी वारदात नूं अंजाम दे के गुरप्रीत सिंह ने खुद फोन करके पुलिस नूं सूचित कीता सी। गुरप्रीत दा विआह 3 मार्च 2002 नूं शैलेंद्रजीत कौर नाल होया सी, जिन्हां विच 2 बेटियां ते 1 बेटा सी। गुरप्रीत सिंह अमरीका विच ट्रक ड्राइवर वजों काम करदा है। अगर साडा इह चैनल तुसीं अजे तक सबसक्राइब नहीं कीता है तां इस नूं तुरंत स्क्रीन दे दिखाए अनुसार सबसक्राइब कर लो अते घंटी दे निशान नूं वी दबा दिओ तां कि जदों वी असीं कोई वीडियो अपलोड करिए तां तुहानूं पता लग सके। पंजाब ते हरियाणा हाईकोर्ट के डिवीजन बेंच ने मनुखी हक्कां बारे कारकुन जसवंत सिंह खालड़ा के अगवा ते गुमशुदगी मामले में साबका DSP जसपाल सिंह नूं 6 महीने पहला पैरोल ते रिहा किए जाण संबंधी अपने ही इकहरे बेंचा के हुक्मां ते रोक ला दिती। चीफ जस्टिस कृष्ण मरारी ते जस्टिस अरनपल्ली की अदालत ने यह हदायतां परमजीत कौर खालड़ा वालों दाखिल पटीशन ते दित्तियां। केस की अगली सुनवाई 17 सितंबर नूं होएगी। साबका DSP जसपाल सिंह नूं अकाली दल के मनुखी हक्कां बारे विंग के जनरल सकत्तर जसवंत सिंह खालड़ा के अगवा ते गुमशुदगी मामले विच धारा 120B तहत दोषी ठहराया गया सी। केस दी जांच CBI ने कीती सी। पटियाला दे वधीक सैशन जज ने नवंबर 2005 विच जसपाल सिंह नूं उम्र कैद दी सज़ा सुनाई सी। जसपाल सिंह ने समय तो पहला रिहाई संबंधी अपील सरकार वल्लों बकाया रखे जाण खिलाफ हाईकोर्ट दे इकहरे बेंच वल रोक कीता सी। पंजाब सरकार ने उदों जसपाल दी अर्जी नूं बकाया रखण पिछे तर्क दित्ता सी कि CBI वल्लों जांच पड़ताल कीते केसां विच दोषी दी रिहाई संबंधी फैसले लई केंद्र सरकार दी सहमति लाजमी हुंदी है। ਨਿੰਦਰ ਕੁਗਿਆਨਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਅਤੇ ਗੋਇੰਦਵਾਲ ਸਾਹਿਬ ਤੋਂ ਕਾਰ ਸੇਵਾ ਵਾਲੇ ਬਾਬਾ ਸੁਬੇਕ ਸਿੰਘ ਨੇ ਸਵਾਗਤੀ ਗੇਟਾਂ ਦੇ ਉਸਾਰੀ ਕਾਰਜਾਂ ਦੀ ਰਸਮੀ ਸ਼ੁਰੂਆਤ ਕਰਵਾਈ ਹੈ। ਰੰਧਾਵਾ ਨੇ ਦੱਸਿਆ ਹੈ ਕਿ ਸਵਾਗਤੀ ਗੇਟਾਂ ਉੱਤੇ ਕਿਸੇ ਸਿਆਸੀ ਆਗੂ ਦਾ ਨਾਂ ਨਹੀਂ ਹੋਵੇਗਾ, ਸਗੋਂ ਇਹ ਗੇਟ ਮਹਾਨ ਹਸਤੀਆਂ ਦੇ ਨਾਂ ਉੱਤੇ ਹੋਣਗੇ। ਉਹਨਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪਾਕਿਸਤਾਨ 'ਚ ਲਾਂਘੇ ਦਾ ਕੰਮ ਨਾ ਹੋਣ ਦੇ ਬਿਆਨ ਦੀ ਤਿੱਖੇ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਰੰਧਾਵਾ ਨੇ ਕਿਹਾ ਕਿ ਬਾਦਲ ਦਿਮਾਗੀ ਤਵਾਜ਼ਨ ਗੁਰਵਾ ਬੈਠੇ ਨੇ। ਉਹਨਾਂ ਕਿਹਾ ਕਿ ਪਾਕਿਸਤਾਨ 'ਚ ਲਾਂਘੇ ਸੰਬੰਧੀ ਕਰੀਬ 85% ਕੰਮ ਮੁਕੰਮਲ ਹੋ ਚੁੱਕੇ ਨੇ। ਇਸਲਾਮਾਬਾਦ ਤੋਂ ਖਬਰਾਂ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ 8 ਨਵੰਬਰ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦਾ ਉਦਘਾਟਨ ਕਰਨਗੇ। ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਤਾਰਾ ਸਿੰਘ ਨੇ ਕਿਹਾ ਕਿ ਪ੍ਰਕਾਸ਼ ਪੁਰਬ 550 ਸਾਲ ਦੇ ਮੌਕੇ ਮੁੱਖ ਸਮਾਗਮ ਸ਼੍ਰੀ ਨਨਕਾਣਾ ਸਾਹਿਬ ਵਿਖੇ 10 ਤੋਂ 12 ਨਵੰਬਰ ਤੱਕ ਰੱਖਿਆ ਜਾਵੇਗਾ, ਜਿਸ ਵਿੱਚ ਭਾਰਤ, ਕੈਨੇਡਾ, ਅਮਰੀਕਾ, ਇੰਗਲੈਂਡ ਸਮੇਤ ਦੁਨੀਆ ਭਰ ਦੇ ਮੁਲਕਾਂ 'ਚੋਂ 1 ਲੱਖ ਲੋਕ ਸੰਗਤਾਂ ਦੇ ਰੂਪ ਵਿੱਚ ਪਧਾਰ ਰਹੇ ਨੇ।
ਯਾਤਰੂਆਂ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਠਹਿਰਾਉਣ ਦੇ ਇੰਤਜ਼ਾਮ ਪੁਖਤਾ ਢੰਗ ਨਾਲ ਨੇਪਰੇ ਚਾੜੇ ਜਾ ਰਹੇ ਨੇ। ਉਹਨਾਂ ਕਿਹਾ ਕਿ ਲਾਂਘਾ ਖੁੱਲ ਜਾਣ ਉਪਰੰਤ ਕਮੇਟੀ ਵੱਲੋਂ ਇਹ ਉਪਰਾਲੇ ਵੀ ਕੀਤੇ ਜਾ ਰਹੇ ਨੇ ਕਿ ਇਸ ਲਾਂਘੇ ਨਾਲ ਸ਼੍ਰੀ ਨਨਕਾਣਾ ਸਾਹਿਬ ਨੂੰ ਵੀ ਜੋੜਿਆ ਜਾਏ। ਖਬਰਾਂ ਵਿੱਚ ਕਿਹਾ ਗਿਆ ਹੈ ਕਿ ਇਸ ਬਾਬਤ ਪਾਕਿਸਤਾਨ ਦੇ ਧਾਰਮਿਕ ਮਾਮਲਿਆਂ ਦੇ ਮੰਤਰਾਲੇ ਅਤੇ ਪ੍ਰਧਾਨ ਮੰਤਰੀ ਇਮਰਾਨ ਖਾਨ ਪਾਸੋਂ ਇਸ ਮੰਗ ਦੀ ਮਨਜ਼ੂਰੀ ਵੀ ਮਿਲ ਜਾਵੇਗੀ। ਅੰਮ੍ਰਿਤਸਰ ਸਾਹਿਬ ਤੋਂ ਆਈਆਂ ਖਬਰਾਂ ਮੁਤਾਬਕ ਕਿ ਲਾਂਘੇ ਰਾਹੀਂ ਪਹਿਲਾ ਜਥਾ 9 ਨਵੰਬਰ ਨੂੰ ਭਾਰਤ ਵੱਲੋਂ ਲਾਂਘਾ ਵਿੱਚ ਰਵਾਨਾ ਹੋਵੇਗਾ ਔਰ ਸਿਆਸੀ ਅਤੇ ਦੇਸ਼ ਵਿਦੇਸ਼ ਦੇ ਮਾਮਲਿਆਂ ਦੇ ਮਾਹਰਾਂ ਮੁਤਾਬਕ ਅਜਿਹੇ ਧਾਰਮਿਕ ਏਕਤਾ ਦੇ ਯਤਨ ਨਾਲ ਦੋਵੇਂ ਗੁਆਂਢੀ ਮੁਲਕਾਂ ਦੇ ਸੰਬੰਧਾਂ 'ਚ ਪਕਿਆਈ ਅਤੇ ਨਿਮਰਤਾ ਵੀ ਆਵੇਗੀ। ਭਾਰਤ ਅਤੇ ਪਾਕਿਸਤਾਨ ਵਿੱਚ ਕਰਤਾਰਪੁਰ ਲਾਂਘੇ ਦੀ ਉਸਾਰੀ ਦਾ ਕੰਮ ਜ਼ੋਰਾਂ ਸ਼ੋਰਾਂ ਨਾਲ ਜਾਰੀ ਹੈ। ਦੋਵੇਂ ਦੇਸ਼ ਹੁਣ 14 ਜੁਲਾਈ ਨੂੰ ਮੁਲਾਕਾਤ ਕਰ ਰਹੇ ਨੇ। ਹਾਲਾਂਕਿ ਉਸਾਰੀ ਕਾਰਜ ਦੋਵੇਂ ਪਾਸੇ ਜਾਰੀ ਹੈ ਪਰ ਕਰਤਾਰਪੁਰ ਸਾਹਿਬ ਗਲਿਆਰੇ ਦੀ ਉਸਾਰੀ ਲਈ ਪਾਕਿਸਤਾਨ ਨੇ ਲੀਡ ਹਾਸਲ ਕੀਤੀ ਹੈ। ਹੁਣ ਤੱਕ ਪਾਕਿਸਤਾਨ ਨੇ 90% ਕੰਮ ਮੁਕੰਮਲ ਕਰ ਲਿਆ ਅਤੇ ਬਾਕੀ ਰਹਿੰਦਾ ਕੰਮ ਵੀ ਜਲਦ ਪੂਰੇ ਹੋਣ ਦੀ ਆਸ ਹੈ। ਲਾਂਘੇ ਦੇ ਨਿਰਮਾਣ ਨੂੰ ਲੈ ਕੇ ਭਾਰਤ ਹਾਲੇ ਪਾਕਿਸਤਾਨ ਤੋਂ ਕਾਫ਼ੀ ਪਿੱਛੇ ਹੈ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਵਿੱਚ ਵੀ ਤਿਆਰੀਆਂ ਦਿਨ ਰਾਤ ਚੱਲ ਰਹੀਆਂ। ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਸਤੰਬਰ ਤੱਕ ਲਾਂਘੇ ਦਾ ਕੰਮ ਖਤਮ ਕਰ ਦਿੱਤਾ ਜਾਏਗਾ। ਪਾਕਿਸਤਾਨ ਵਾਲੇ ਪਾਸੇ ਕਰਤਾਰਪੁਰ ਸਾਹਿਬ ਗਲਿਆਰੇ ਲਈ ਵੱਡੀ ਚੁਣੌਤੀ ਰਾਵੀ ਦਰਿਆ ਸੀ। ਇਹ ਤਸਵੀਰਾਂ ਰਾਵੀ ਦਰਿਆ ਤੋਂ ਬਣਾਏ ਪੁਲ ਦੀਆਂ ਮੀਡੀਆ ਵਿੱਚ ਨਸ਼ਰ ਕੀਤੀਆਂ ਗਈਆਂ। ਬਰਸਾਤਾਂ ਦੇ ਦਿਨਾਂ ਦੌਰਾਨ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ, ਜਿਸ ਨੂੰ ਦੇਖਦਿਆਂ ਇਸ ਪੁਲ ਦੀ ਉਚਾਈ ਜ਼ਮੀਨ ਤੋਂ ਕਾਫ਼ੀ ਉੱਚੀ ਰੱਖੀ ਗਈ ਹੈ। ਜ਼ੀਰੋ ਲਾਈਨ ਤੋਂ ਕਰਤਾਰਪੁਰ ਸਾਹਿਬ ਨੂੰ ਜੋੜਨ ਵਾਲਾ ਰਸਤਾ ਤਕਰੀਬਨ ਤਿਆਰ ਹੋ ਚੁੱਕਾ ਅਤੇ ਕੁਝ ਦਿਨਾਂ ਵਿੱਚ ਇਹ ਸੜਕ ਨੂੰ ਪੱਕਿਆਂ ਕਰ ਦਿੱਤਾ ਜਾਏਗਾ। ਗੁਰਦੁਆਰਾ ਦਰਬਾਰ ਸਾਹਿਬ ਦੇ ਨੇੜੇ ਤੇੜੇ ਅਤੇ ਲਾਂਘੇ ਦੇ ਆਲੇ ਦੁਆਲੇ ਨੂੰ ਹਰਾ ਭਰਾ ਰੱਖਣ ਦੇ ਲਈ ਪੌਦੇ ਲਾਉਣ ਦਾ ਕੰਮ ਜਾਰੀ ਹੈ। ਲਾਂਘੇ ਦੇ ਕਿਨਾਰਿਆਂ ਤੇ ਸਜਾਵਟੀ ਬੂਟੇ ਤੇ ਘਾਹ ਲਾਇਆ ਜਾ ਰਿਹਾ, ਜਿਸ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਵਾਹੀ ਗਈ ਜ਼ਮੀਨ ਦੀ ਦੇਖਰੇਖ ਪਾਕਿਸਤਾਨ ਦੀ ਕੌਮੀ ਇੰਜੀਨੀਅਰਿੰਗ ਸੇਵਾ ਕਰੇਗੀ। ਇਸ ਤੋਂ ਇਲਾਵਾ ਖੂਹ ਅਤੇ ਅੰਬਾਂ ਦੇ ਦਰਖਤਾਂ ਨੂੰ ਵੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸਿਰਸਾ ਤੋਂ ਖਬਰ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਿਰਸਾ ਦੇ ਪਿੰਡ ਬਾਲਾਸਾਰ ਸਥਿਤ ਆਪਣੇ ਫਾਰਮ ਉੱਤੇ ਪਹੁੰਚੇ ਹੈ। ਆਪਣੇ ਕਿੰਨੂ ਦੇ ਬਾਗ ਤੋਂ ਇਲਾਵਾ ਹੋਰ ਫਸਲਾਂ ਅਤੇ ਸੂਰਜੀ ਊਰਜਾ ਪਲਾਂਟ ਦਾ ਜਾਇਜ਼ਾ ਲੈਂਦੇ ਰਹੇ। ਉਹਨਾਂ ਉੱਥੋਂ ਦੇ ਕਿਸਾਨਾਂ ਨਾਲ ਖੇਤੀਬਾੜੀ ਸੰਬੰਧੀ ਗੱਲਾਂ ਕੀਤੀਆਂ, ਫਾਰਮ 'ਚ ਬੀਜੀਆਂ ਫਸਲਾਂ ਦਾ ਜਾਇਜ਼ਾ ਜਾਣਿਆ। ਇਸ ਦੌਰਾਨ ਉਹਨਾਂ ਨੇ ਉੱਥੇ ਬਣੇ 5 ਕਿੱਲਿਆਂ 'ਚ ਸੂਰਜੀ ਊਰਜਾ ਪਲਾਂਟ ਦਾ ਵੀ ਜਾਇਜ਼ਾ ਲਿਆ ਅਤੇ ਕਿਸਾਨਾਂ ਤੋਂ ਸੁਝਾਓ ਵੀ ਮੰਗੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਖਿਆ ਕਿ ਪੰਜਾਬ ਵਿੱਚ ਸੁਰੱਖਿਆ ਦੇ ਲਈ ਸਾਰੀਆਂ ਜੇਲ੍ਹਾਂ ਵਿੱਚ CCTV ਕੈਮਰੇ ਲਾਏ ਜਾਣਗੇ ਅਤੇ ਡਰੋਨਾਂ ਦੁਆਰਾ ਜੇਲ੍ਹਾਂ ਦੀ ਨਿਗਰਾਨੀ ਕੀਤੀ ਜਾਏਗੀ। ਪਿਛਲੇ ਦਿਨੀ ਪੰਜਾਬ ਦੀਆਂ ਜੇਲ੍ਹਾਂ ਵਿੱਚ ਵਾਪਰੀਆਂ ਘਟਨਾਵਾਂ ਦੇ ਮੱਦੇਨਜ਼ਰ ਮੁੱਖ ਮੰਤਰੀ ਵੱਲੋਂ ਅਜਿਹਾ ਫੈਸਲਾ ਲਿਆ ਗਿਆ ਹੈ। ਦਿੱਲੀ ਦੀ ਇੱਕ ਅਦਾਲਤ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੋਮਦੱਤ ਨੂੰ ਇੱਕ ਵਿਅਕਤੀ ਤੇ ਸਰੀਰਕ ਤੌਰ ਤੇ ਹਮਲਾ ਕਰਨ ਲਈ 6 ਮਹੀਨਿਆਂ ਦੀ ਸਜ਼ਾ ਸੁਣਾਈ ਹੈ ਅਤੇ 2 ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ ਹੈ। ਦਿੱਲੀ ਰਾਊਜ਼ ਐਵਨਿਊ ਕੋਰਟ ਨੇ ਇਹ ਫੈਸਲਾ ਸਾਲ 2015 ਵਿੱਚ ਕੋਟਮਾਰ ਦੇ ਇੱਕ ਮਾਮਲੇ ਵਿੱਚ ਸੁਣਾਇਆ ਹੈ। 2015 ਦੀ ਵਿਧਾਨ ਸਭਾ ਚੋਣ ਮੁਹਿੰਮ ਦੌਰਾਨ ਹੋਏ ਇਸ ਮਾਮਲੇ ਵਿੱਚ ਇਸ ਵਿਅਕਤੀ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਸੀ। ਵਾਸ਼ਿੰਗਟਨ ਤੋਂ ਖਬਰਾਂ ਨੇ। ਭਾਰਤੀ ਮੂਲ ਦੇ ਅਮਰੀਕੀ ਸਿੱਖ ਗੁਰਿੰਦਰ ਸਿੰਘ ਖਾਲਸਾ ਦੇ ਜੀਵਨ ਉੱਤੇ ਬਣੀ ਲਘੂ ਫਿਲਮ ਸਿੰਘ ਦੇ ਮੋਨਟਾਨਾ 'ਚ ਹੋਏ ਕੋਵੇਲੇਟ ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਸ਼ਾਰਟ ਆਫ ਦਾ ਈਅਰ ਪੁਰਸਕਾਰ ਇਸ ਫਿਲਮ ਨੇ ਜਿੱਤਿਆ। ਫਿਲਮ ਸਿੰਘ ਗੁਰਿੰਦਰ ਸਿੰਘ ਖਾਲਸਾ ਦੇ ਜੀਵਨ ਦੀ ਉਸ ਘਟਨਾ 'ਤੇ ਆਧਾਰਿਤ ਹੈ ਜਿਸ 'ਚ ਉਸਨੂੰ ਦਸਤਾਰ ਉਤਾਰੇ ਬਿਨਾਂ ਜਹਾਜ਼ ਚੜ੍ਹਨ ਦੀ ਇਜਾਜ਼ਤ ਨਹੀਂ ਸੀ ਦਿੱਤੀ ਗਈ। ਜੇਨਾ ਰੋਇਜ਼ ਵੱਲੋਂ ਨਿਰਦੇਸ਼ਿਤ ਫਿਲਮ ਨੇ ਇਸ ਸ਼੍ਰੇਣੀ ਦੀਆਂ ਦਾਅਵੇਦਾਰ 100 ਫਿਲਮਾਂ ਨੂੰ ਪਿੱਛੇ ਛੱਡ ਕੇ ਇਹ ਪੁਰਸਕਾਰ ਹਾਸਲ ਕੀਤਾ ਹੈ। ਫਿਲਮ ਮੇਲੇ ਦੇ ਪ੍ਰਬੰਧਕਾਂ ਨੇ ਇਹ ਬਿਆਨ ਜਾਰੀ ਕਰਕੇ ਜਾਣਕਾਰੀ ਦਿੱਤੀ ਹੈ ਔਰ ਸਿੰਘ ਦੀ ਕਹਾਣੀ 2007 'ਚ ਵਾਪਰੀ ਘਟਨਾ ਉੱਤੇ ਆਧਾਰਿਤ ਹੈ। ਦੋਸਤੋ, ਕੱਲ੍ਹ ਅਜਿਹੇ ਕੁਛ ਘੰਟੇ ਆਏ ਜਦੋਂ ਫੇਸਬੁੱਕ, ਇੰਸਟਾਗ੍ਰਾਮ, ਹੈਲੋ ਵਾਲਾ ਪੇਜ ਅਤੇ ਟਵਿੱਟਰ ਅਤੇ ਕਈ ਕੁਛ ਜਿਹੜਾ ਸੀਗਾ ਵਟਸਐਪ ਤੋਂ ਲੈ ਕੇ ਫੇਸਬੁੱਕ 'ਚ ਦੋਵਾਂ ਦੀ ਗੱਲ ਕਰੀਏ ਤਾਂ ਇਹ ਬੰਦ ਰਿਹਾ। ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਬੇਚੈਨੀ ਪਾਈ ਗਈ ਇਸ ਦੀ ਤਾਜ਼ਾ ਮਿਸਾਲ ਮਿਲੀ ਸੋਸ਼ਲ ਸਾਈਟਾਂ, ਖਾਸ ਕਰਕੇ ਵਟਸਐਪ ਅਤੇ ਫੇਸਬੁੱਕ ਅਤੇ ਹੋਰਨਾਂ ਸਾਈਟਾਂ ਦੇ ਨਸ਼ੇ ਵਾਂਗ ਲੋਕ ਕਿਵੇਂ ਆਦੀ ਹੋ ਗਏ ਹੈ। ਇਸ ਦੀ ਮਿਸਾਲ ਕੱਲ੍ਹ ਦੇਖਣ 'ਚ ਪ੍ਰਤੱਖ ਆਈ ਜਦੋਂ ਕੁਛ ਘੰਟਿਆਂ ਲਈ ਵਟਸਐਪ ਦਾ ਜਿਹੜਾ ਸਰਵਰ ਸੀ ਮੁੱਢਲਾ ਉਹ ਢਿੱਲਾ ਮੱਠਾ ਹੋ ਗਿਆ। ਇਸ 'ਤੇ ਲੋਕਾਂ ਨੂੰ ਆਪੋ ਆਪਣੀਆਂ ਵਸਤਾਂ ਇੱਧਰ ਉੱਧਰ ਭੇਜਣ 'ਚ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਅਤੇ ਲੋਕਾਂ 'ਚ ਬਹਿਬਲਤਾ ਵਿਖਾਈ ਦਿੱਤੀ। ਬਹੁਤ ਸਾਰੇ ਲੋਕ ਫੋਨਾਂ ਉੱਤੇ ਇੱਕ ਦੂਸਰੇ ਨੂੰ ਸੁਣਦੇ ਵਿਖਾਈ ਦਿੱਤੇ ਕਿ ਪਤਾ ਨਹੀਂ ਅੱਜ ਵਟਸਐਪ ਨੂੰ ਕੀ ਬਿਮਾਰੀ ਪੈ ਗਈ ਹੈ, ਨਾ ਕੁਛ ਆਉਂਦਾ ਅਤੇ ਨਾ ਕੁਛ ਜਾਂਦਾ। ਖਬਰਾਂ 'ਚ ਕਿਹਾ ਗਿਆ ਕਿ ਕੰਪਨੀ ਨੇ ਸਰਵਰ ਢਿੱਲਾ ਮੱਠਾ ਹੋਣ ਕਾਰਨ ਲੋਕਾਂ ਨੂੰ ਆਈਆਂ ਦਿੱਕਤਾਂ ਦੀ ਮਾਫ਼ੀ ਵੀ ਮੰਗੀ ਹੈ।
ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖਿਲਾਫ਼ ਬੀਜੇਪੀ ਦਫ਼ਤਰ ਦਿੱਲੀ ਦੇ ਨੇੜੇ ਇਲਾਕਿਆਂ ਵਿੱਚ ਪੋਸਟਰ ਲਾਏ। ਸਿਰਸਾ ਨੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਿੱਖ ਵਿਰੋਧੀ ਨੀਤੀਆਂ ਕਾਰਨ ਨਿੰਦਾ ਕੀਤੀ ਹੈ। ਸੰਗਰੂਰ ਤੋਂ ਖ਼ਬਰਾਂ, ਮਲੇਰਕੋਟਲਾ ਕੁਰਾਨ ਸ਼ਰੀਫ ਬੇਅਦਬੀ ਕੇਸ ਦੀ ਸੁਣਵਾਈ ਸਥਾਨਕ ਜੁਡੀਸ਼ਲ ਮੈਜਿਸਟਰੇਟ ਫਸਟ ਕਲਾਸ ਅਜੇ ਮਿੱਤਲ ਦੀ ਅਦਾਲਤ ਵਿੱਚ ਹੋਈ। ਅਦਾਲਤ ਵਿੱਚ 4 ਗਵਾਹਾਂ ਦੇ ਬਿਆਨ ਦਰਜ ਕੀਤੇ ਗਏ। ਚਸ਼ਮਦੀਦ ਗਵਾਹਾਂ ਵੱਲੋਂ ਅਦਾਲਤ 'ਚ 2 ਮੁਲਜ਼ਮਾਂ ਦੀ ਸ਼ਨਾਖਤ ਕੀਤੀ ਗਈ, ਪਰ ਕਿਸੇ ਗਵਾਹ ਨੇ ਕੇਸ 'ਚ ਨਾਮਜ਼ਦ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਖਿਲਾਫ਼ ਕੁਛ ਨਹੀਂ ਬੋਲਿਆ। ਕੇਸ ਦੀ ਅਗਲੀ ਸੁਣਵਾਈ 6 ਜੁਲਾਈ ਨੂੰ ਹੋਵੇਗੀ। ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੇ ਕਿਹਾ ਕਿ ਉਸ ਦੇ ਖਿਲਾਫ਼ ਕੋਈ ਸਬੂਤ ਨਹੀਂ ਅਤੇ ਨਾ ਹੀ ਘਟਨਾ ਨਾਲ ਉਸਦਾ ਕੋਈ ਸੰਬੰਧ ਹੈ। ਉਹਨਾਂ ਕਿਹਾ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਉਸਦਾ ਨਾਂ ਸਾਜ਼ਿਸ਼ ਤਹਿਤ ਕੇਸ ਵਿੱਚ ਪਾਇਆ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਕਾਨੂੰਨ ਉੱਤੇ ਪੂਰਾ ਭਰੋਸਾ ਹੈ। ਹੁਣ ਤੁਹਾਨੂੰ ਮੌਸਮ ਵਾਲੇ ਪਾਸੇ ਲੈ ਚੱਲੀਏ। ਅੱਜ ਸਵੇਰੇ ਚੰਡੀਗੜ੍ਹ 'ਚ ਭਰਵਾਂ ਮੀਂਹ ਪਿਆ, ਗਰਮੀ ਤੋਂ ਰਾਹਤ ਮਿਲੀ, ਜੰਮ ਕੇ ਮੀਂਹ ਵਰਿਆ। ਚੰਡੀਗੜ੍ਹ ਦੇ ਰੁੱਖਾਂ ਅਤੇ ਸੜਕਾਂ ਨੇ ਖੂਬ ਇਸ਼ਨਾਨ ਕੀਤਾ। 24 ਤੋਂ 48 ਘੰਟਿਆਂ ਦੇ ਵਿਚਕਾਰ ਪੰਜਾਬ ਦੇ ਪ੍ਰਮੁੱਖ ਸ਼ਹਿਰਾਂ 'ਚ ਮੌਨਸੂਨ ਦੀ ਝੜੀ ਲੱਗਣ ਦੀ ਉਮੀਦ ਹੈ। ਪੰਜਾਬ ਦੇ ਮਾਲਵੇ ਖਿੱਤੇ ਨੂੰ 5 ਤੋਂ 7 ਦਿਨ ਹੋਰ ਮੌਨਸੂਨ ਦੀ ਉਡੀਕ ਕਰਨੀ ਪੈ ਸਕਦੀ ਹੈ। ਮਾਝੇ ਦੇ ਇਲਾਕੇ ਅਜਨਾਲਾ ਸਾਈਡ ਅੱਜ ਮੀਂਹ ਪੈਣ ਦੀਆਂ ਖਬਰਾਂ ਨੇ, ਜਿਸ ਕਾਰਨ ਮੌਸਮ ਖੁਸ਼ਗਵਾਰ ਹੋ ਗਿਆ ਅਤੇ ਝੋਨੇ ਦੀਆਂ ਫਸਲਾਂ ਨੂੰ ਵੀ ਕਿਣਮਿਣ ਨਸੀਬ ਹੋਈ। ਚੰਡੀਗੜ੍ਹ ਮੀਂਹ ਪੈਣ ਮਗਰੋਂ ਤਿੱਖੀ ਧੁੱਪ ਨਿਕਲਣ ਕਾਰਨ ਹੁੰਮਸ ਵੱਜਦਾ ਦਿਖਾਈ ਦਿੱਤਾ। ਦੂਜੇ ਬੰਨੇ ਨਵੀਂ ਦਿੱਲੀ ਤੋਂ ਖਬਰਾਂ ਅਨੁਸਾਰ ਉੱਤਰੀ ਭਾਰਤ 'ਚ ਅੱਤ ਦੀ ਪੈ ਰਹੀ ਗਰਮੀ ਦੇ ਮਾਰੇ ਲੋਕਾਂ ਲਈ ਰਾਹਤ ਭਰੀ ਖਬਰ ਆਈ ਹੈ। ਭਾਰਤੀ ਮੌਸਮ ਵਿਭਾਗ ਕਹਿੰਦਾ ਕਿ ਅਗਲੇ 48 ਘੰਟਿਆਂ ਦੌਰਾਨ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੇ ਇਲਾਕਿਆਂ 'ਚ ਦੱਖਣੀ ਪੱਛਮੀ ਮੌਨਸੂਨ ਪੁੱਜਣ ਦੇ ਸਾਜ਼ਗਾਰ ਹਾਲਾਤ ਬਣ ਗਏ ਹੈ। ਉੱਧਰ ਮੌਨਸੂਨ ਉੱਤਰ ਦੇ ਪਹਾੜੀ ਇਲਾਕਿਆਂ 'ਚ ਪਹੁੰਚ ਗਈ ਹੈ। ਖਦਸ਼ਾ ਜਿਤਾਇਆ ਜਾ ਰਿਹਾ ਕਿ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਸਮੇਤ ਉੱਤਰ ਪੱਛਮ ਦੇ ਕੁਛ ਮੈਦਾਨੀ ਇਲਾਕਿਆਂ 'ਚ ਇਸ ਵਾਰ ਅਸਾਵੇਂ ਮੀਂਹ ਪੈ ਸਕਦੇ ਨੇ। ਭਾਰੀ ਵਰਖਾ ਕਰਕੇ ਮਹਾਰਾਸ਼ਟਰ ਦੇ ਰਤਨਾਗਿਰੀ ਸਥਿਤ ਤੇਵਾਰਾ ਡੈਮ ਦੇ ਟੁੱਟਣ ਕਰਕੇ 24 ਲੋਕ ਰੁੜ ਗਏ, ਜਿਨ੍ਹਾਂ ਵਿੱਚੋਂ 16 ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ। 8 ਲਾਸ਼ਾਂ ਹਾਲੇ ਵੀ ਲਾਪਤਾ ਨੇ। ਨਿੱਜੀ ਮੌਸਮ ਭਵਿੱਖਬਾਣੀ ਕੰਪਨੀ ਸਕਾਈਮੈਟ ਦੇ ਮੀਤ ਪ੍ਰਧਾਨ ਨੇ ਦੱਸਿਆ ਕਿ ਪਹਾੜਾਂ ਵਿੱਚ ਮੌਨਸੂਨ ਹਵਾਵਾਂ ਪਹੁੰਚ ਗਈਆਂ। ਅਗਲੇ 2-3 ਦਿਨਾਂ ਵਿੱਚ ਇੱਥੇ ਗਰਜ ਤੇ ਚਮਕ ਨਾਲ ਮੀਂਹ ਪੈਣ ਦੀ ਸੰਭਾਵਨਾ ਹੈ। ਦੱਸਿਆ ਜਾ ਰਿਹਾ ਕਿ 6 ਜੁਲਾਈ ਤੋਂ ਬਾਅਦ ਮੌਨਸੂਨ ਹਵਾਵਾਂ ਪੂਰੀ ਤਰ੍ਹਾਂ ਸਰਗਰਮ ਹੋਣਗੀਆਂ। 10 ਜੁਲਾਈ ਤੱਕ ਪੰਜਾਬ ਵਿੱਚ ਮੀਂਹ ਪੈਣੇ ਸ਼ੁਰੂ ਹੋ ਜਾਣਗੇ। ਉੱਤਰ ਪੱਛਮ ਹਲਚਲ ਦੌਰਾਨ ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ ਤੋਂ ਲੈ ਕੇ ਚੰਡੀਗੜ੍ਹ, ਹਰਿਆਣਾ ਅਤੇ ਦਿੱਲੀ ਵਿੱਚ ਬਰਸਾਤ ਹੋਏਗੀ। 6 ਜੁਲਾਈ ਮਗਰੋਂ ਪੰਜਾਬ, ਹਰਿਆਣਾ, ਚੰਡੀਗੜ੍ਹ, ਹਿਮਾਚਲ ਪ੍ਰਦੇਸ਼, ਜੰਮੂ ਅਤੇ ਕਸ਼ਮੀਰ ਸੂਬਿਆਂ ਵਿੱਚ ਵਰਖਾ ਸ਼ੁਰੂ ਹੋ ਜਾਵੇਗੀ। ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ, ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।